ਲੈ ਵੀ ਆ ਗੱਡੀ ਬਾਈ ਦੀ ਸਟਾਰਟ ਨਹੀਂ ਹੋ ਰਹੀ, ਇਹਨੂੰ ਕਰੋ ਕਰਾ ਸਟਾਰਟ, ਦੇਖੀਏ ਕੀ ਹੋਇਆ। ਮਾਰ ਤਾਂ ਕਰਾ ਸੈਲਫ, ਇੰਜਣ ਤਾਂ ਘੁੰਮਦਾ ਨਾ। ਚੱਲ ਕਰਤਾ, ਮਾਰ ਤਾਂ ਮਾਰ, ਫਿਰ ਮਾਰਦਾ, ਚੱਲ ਤਾਂ ਕਰਦਾ। ਘੁੰਮਦਾ ਰਿਹਾ, ਇੱਕ ਮਿੰਟ ਖੜ ਜਾ। ਓਹੋ ਆਹ ਤਾਂ ਟੁੱਟ ਗਿਆ, ਤਾਂ ਕੰਮ ਜਿਹਾ ਯਾਰ। ਘੁਮਾ ਤਾਂ ਸਿਰਫ ਮਾਰਦਾ, ਹੁਣ ਹੋਊਗਾ, ਹੋ ਗਿਆ। ਨਹੀਂ ਨਹੀਂ ਬਸ ਇਹਦਾ ਤਾਂ ਮੈਨੂੰ ਲੱਗਦਾ ਵੀ ਹੋ ਗਿਆ ਕੰਮ ਜਿਹਾ, ਟੁੱਟ ਗਿਆ। ਫਿਰ ਨਿਊ ਇੰਜਨ ਕਰਨਾ ਹੋਗਾ। ਆ ਦੇਖ, ਆ ਟੁੱਟਿਆ। ਟੁੱਟ ਗਿਆ, ਚੱਲਦਾ ਕੋਈ ਨਹੀਂ। ਕੋਈ ਹੁਣ ਇਹਨੂੰ ਰਿਪਲੇਸ ਕਰੋਗੇ? ਇਹਨੂੰ ਹਾਂ ਰਿਪਲੇਸ ਕਰਾਂਗੇ। ਫਿਰ ਕਾਸਟ ਕੀ ਹੋਊਗਾ ਕਸਟਮਰ ਦਾ? ਕਸਟਮਰ ਦਾ ਕਾਸਟ ਹੋਊਗਾ $2500।